ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ ਦੋ ਥਾਂ ਹੀ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਹੈਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਹੈ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਬੈਰੀਅਰ ਦੀ ਗੱਲ ਕਰ ਲਈਏ, ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ
ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ। ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਆਲ ਨੂੰ ਲਾਤਾ। ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ। ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ। ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀਆਂ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ, ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ। ਅਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਵਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ। ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ, ਅਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ
ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਅਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ। ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਅਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸੁਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸੁਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸੁਤੰਤਰ ਆਜ਼ਾਦ ਕਰਾਉਂਦਾ ਹੈ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ। ਉਹ ਅਕਾਲੀ ਵੀ ਸੀ ਅਤੇ ਕਾਮਰੇਡ ਵੀ ਸੀ, ਅਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਅਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸੁਤੰਤਰ ਕਾਮਰੇਡ ਸੀ। ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ, ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ। ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ, ਪਾਰਲੀਮੈਂਟ ਦੇ ਵਿੱਚ ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? ਤਿੰਨ ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ, ਅਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਅਤੇ ਤਸੀਹੇ ਦੇ ਕੇ ਉਹਨੂੰ ਹੀ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਛ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ? ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ। ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਅਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਮਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਅਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ, ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਅਤੇ ਹੋਊਗੀ।
ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਆ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਆ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾਂ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸ ਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ, ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ ਜੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਸੀ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, BJP, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ ਅਸੀਂ?
ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਇਹ ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਰਹਿਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ ਅਸੀਂ ਕਿਉਂ, ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫੇਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ।
ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ। ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ, ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਾਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ, 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ, ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀਆਂ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ, ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ?
ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਦੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ, ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ, ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ, ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ, ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ, ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ, ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ, ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ, ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਆ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ, ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ ਉਹ ਲੜਾਈ ਦੀ ਭਾਵਨਾ ਸੀ ਜਿਹੜੀ
ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ, ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਅਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਮਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਅਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬ ਵਾਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ, ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ, ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਨਾਂ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਉਹ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਸੀ।
ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਤੇ ਮਤਲਬ ਜ਼ਬਰ ਦੇ ਰਾਹ ਤੇ ਤੁਰੀ ਹੋਈ ਹੈ। ਸੰਕਟ ਜੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ। ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰ ਦਿੰਦੇ ਹੋ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਹੈਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਕਿਉਂ? ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠਿਆ ਸੀ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੇਗੇ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ।
ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸੁਤੰਤਰ ਪਹਿਲਾ ਗੁਰਦੁਆਰਾ ਤੇਜਾ ਸਿੰਘ ਸੁਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਹੈ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹੋ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ ਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ ਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ। ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ
ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ ਪ੍ਰਧਾਨ ਸਾਡਾ, ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤੀ ਨੇ ਨਾ, ਉਹ ਅੱਜ ਵੀ ਖੜੀ ਹੈ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ ਉਹ ਤਾਂ ਇੰਨੀ ਕੀ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ, ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪਾ ਕੇ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ, ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਹੈ ਐਸਕੇਐਮ ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ ਐਸਐਸਐਮ ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ ਐਸਕੇਐਮ ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਵਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਣਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ
ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸੁਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਇਹ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਧਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਟ੍ਰੇਨਾਂ ਚੱਕਣੀਆਂ ਚਾਹੀਦੀਆਂ,
ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਇਹ ਆ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ, ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ, ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਦਾ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਜੀ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ। ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਣੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ ਜੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, BJP, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਰਹਿਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ।
ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਕਿਹੜਾ ਗਿਆ ਸੀ? ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ, ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਇਹ ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਇਹਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਕਿਉਂ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ ਦੋ ਥਾਂ ਹੀ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁਸ਼ਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਦੇਖੋ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ।
ਤੁਸੀਂ ਡੱਬ ਵਾਲੀ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ, ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ, ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ, ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਆ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ, ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ। ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ, ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਹੀ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੀ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਹੈ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ। ਅਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤਾਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ।
ਇਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ, ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ ਅਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਅਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ ਹੈ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਅਤੇ ਕਾਮਰੇਡ ਵੀ ਸੀ ਅਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਅਤੇ ਕਾਮਰੇਡਾਂ ਨੇ ਵੀ ਮਤਲਬ ਮਜ਼ਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ, ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ ਅਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਅਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ, ਰਾਜਾ ਸੀ ਇੱਕ। ਇਹ ਦੇਖੋ ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਛ ਨਹੀਂ, ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਅਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਅਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ,
ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੀ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬ ਵਾਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਇਹ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਧਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਉਹ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ। ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਜੀ ਸ਼ਾਂਤੀ ਭੰਗ ਕਰਨੀ ਆ। ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ। ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਹੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ? ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ।
ਫਿਰ ਇਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਇਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਇਹ ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਰਹਿਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ ਅਸੀਂ ਕਿਉਂ, ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਇਹਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਨਹੀਂ ਮੰਨਣਾ ਹੀ 2 ਥਾਂ ਹੀ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਤਰਤਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ
ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ। ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ, ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ, ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਂ ਹੀ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ, ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ
ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਆ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪਿੱਗ ਪਾ ਕੇ ਦਿੰਦੇ ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ, ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਨਤਾ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪਿੱਗ ਪੱਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ। ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਐਸਕੇਐਮ ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ ਐਸਐਸਐਮ ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ ਐਸਕੇਐਮ ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ ਹੈ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ, ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ ਵੀ
ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਤੇ ਤਸੀਹੇ ਦੇ ਕੇ ਉਹਨੂੰ ਹੀ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ ਤੇ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ। ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ, ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ। ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ। ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ
ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ, ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ ਤੇ। ਬੀਜੇਪੀ ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਤੇ ਮਤਲਬ ਜ਼ਬਰ ਦੇ ਰਾਹ ਤੇ ਤੁਰੀ ਹੋਈ ਹੈ। ਸੰਕਟ ਜੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਇਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਇਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਇਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਓਨਾ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤੁਹਾਨੂੰ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ? ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ?
ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖੋ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਸੀ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ, ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਹੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ।
ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਾਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ। ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਆਲ ਨੂੰ ਲਾਤਾ। ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ। ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ। ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ। ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀਆਂ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ। ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਐਸਕੇਐਮ ਨੂੰ। ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ ਐਸਐਸਐਮ ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ। ਅਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ ਐਸਕੇਐਮ ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ। ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਾਣੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ। ਅਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਅਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ। ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ
ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ ਹੈ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ। ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ। ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ। ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? ਤਿੰਨ ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਤੇ ਤਸੀਹੇ ਦੇ ਕੇ ਉਹਨੂੰ ਹੀ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ ਤੇ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ, ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ? ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਮਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬ ਵਾਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ, ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਧਦਾ
ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ, ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਜੀ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਉਹ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੋਗਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਿਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਇਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਇਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਇਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, BJP, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਓਨਾ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਛ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤੁਹਾਨੂੰ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ।
ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ, ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ ਅਸੀਂ ਕਿਉਂ, ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ ਸੰਘਰਸ਼ਾਂ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ, ਜੇ ਤੈਨੂੰ ਕੋਈ ਭੁਲੇਖਾ ਹੋਵੇ। ਅਸੀਂ ਗਏ ਸੀ ਉਹਦੇ SSM ਦੀ ਹਮਾਇਤ ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ, ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ, ਇਹਦਾ ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ, ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ।
ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਅਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹੋ। ਦੇਖੋ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਹੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜ੍ਹੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ ਹੈ। ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ ਪ੍ਰਧਾਨ ਸਾਡਾ, ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਹੈ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ
ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ, ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਾਣੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ, ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਕਿ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ, ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ, ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ, ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ, ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ, ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਛ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ।
ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬ ਵਾਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ, ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਧਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ, ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ। ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਦਾ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ। ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਉਹ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ। ਉਹਨਾਂ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ।
ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਇਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਇਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਇਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਰਹਿਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਹੁੰਦੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ ਅਸੀਂ ਕਿਉਂ, ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਇਹਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ।
ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ। ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ, ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜ੍ਹੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ।
ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ ਪ੍ਰਧਾਨ ਸਾਡਾ, ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤੀ ਨੇ ਨਾ, ਉਹ ਅੱਜ ਵੀ ਖੜੀਆਂ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਆ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ ਉਹ ਤਾਂ ਇੰਨੀ ਕੀ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ ਉਹ ਤਾਂ ਪੈਗ ਪਾ ਕੇ ਦਿੰਦੇ ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ, ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਨਤਾ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ। ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਐਸਕੇਐਮ ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ ਦੋ ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ ਐਸਐਸਐਮ ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ ਐਸਕੇਐਮ ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ,
ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ, ਪਾਰਲੀਮੈਂਟ ਦੇ ਵਿੱਚ ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ ਚੋਂ ਕੀ ਨਿਕਲਦਾ? ਤਿੰਨ ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਅਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਅਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ, ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਛ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਅਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਮਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਅਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਹ ਜ਼ਬਰ ਦੇ ਵਿਰੋਧ 'ਚ ਉਦੋਂ ਦੀ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ, ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ, ਅਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ, ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ, ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ। ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ?
ਦੇਖੋ ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਨਾ ਮੌਕੇ ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ ਤੇ। ਬੀਜੇਪੀ ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਸੀ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਿਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫਿਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫਿਰ ਇੱਕ ਵਾਰ ਆਡਾ ਲਾਇਆ ਹੈਗਾ, ਫਿਰ ਤੁਸੀਂ ਪ੍ਰਸ਼ਾਸਨ ਨੂੰ
ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਕਿਉਂ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠਿਆ ਸੀ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਨਹੀਂ, ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਇਹ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠਿਆ ਸੀ। ਤੁਸੀਂ ਡੱਬ ਵਾਲੀ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ
ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ। ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ ਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ ਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ। ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ। ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ। ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ। ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜੀ ਹੈ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੀ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪਾ ਕੇ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਵਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ। ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਕਿ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ
ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਅਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ। ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਅਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ। ਉਹ ਅਕਾਲੀ ਵੀ ਸੀ ਅਤੇ ਕਾਮਰੇਡ ਵੀ ਸੀ, ਅਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਅਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ। ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ, ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ। ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਹੈ, ਪਾਰਲੀਮੈਂਟ ਦੇ ਵਿੱਚ ਉਹਦੀ ਮੌਤ ਹੁੰਦੀ ਹੈ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? ਤਿੰਨ ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਅਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ, ਉਹਦੇ 4 ਸਾਲੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਅਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ? ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਅਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਮਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਅਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੀ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ, ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਅਤੇ ਹੋਊਗੀ।
ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਆ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਉਹ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾਂ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਦਾ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ। ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਣੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ, ਉਹ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ। ਉਹਨਾਂ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, BJP, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ ਅਸੀਂ?
ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ ਸੰਘਰਸ਼ਾਂ ਦੇ। ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹਾਂ। ਕਿਉਂ? ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁਸ਼ਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ।
ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ। ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ, ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖਿਓ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ, ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ, ਕੀ ਗੱਲ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ, ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਇਹ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ, 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ, ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ, ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪੱਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ, ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ?
ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਹੈ ਸਕੀਮ ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਦੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ ਦੋ ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ, ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ, ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ। ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਰੇ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦੇ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ। ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ। ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ, ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ। ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ, ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਉਹ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ
ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ, ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੀ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ, ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਇਹ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ, ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ ਹੈ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਧਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਉਹ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ, ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਉਹ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਸੀ।
ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਹੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਵੀ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਸੀ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ। ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਰਹਿਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ। ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫੇਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ, ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ? ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਂ ਹੀ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ।
ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠਿਆ ਸੀ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ, ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ, ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ
ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ, ਸਾਰਾ ਕੁਝ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜੀਆਂ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੀ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ, ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਨਤਾ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪਾ ਕੇ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ, ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਹੈ ਸਕੀਮ ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ
ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸੁਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਤੇ ਤਸੀਹੇ ਦੇ ਕੇ ਉਹਨੂੰ ਹੀ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ, ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ? ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੀਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਇਹ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ, ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਟ੍ਰੇਨਾਂ ਚੱਕਣੀਆਂ ਚਾਹੀਦੀਆਂ।
ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ, ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ, ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਨਾ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, BJP, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਓਨਾ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਛ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤੁਹਾਨੂੰ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਕਹੇ ਸੀ ਉਹਦੇ SSM ਦੀ ਹਮਾਇਤ 'ਤੇ।
ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਕਿਹੜਾ ਗਿਆ ਸੀ? ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ, ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ ਜੀ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫੇਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਕਿਉਂ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਹੈਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਗੁਰਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਦੇਖੋ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ।
ਤੁਸੀਂ ਡੱਬ ਵਾਲੀ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ, ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ, ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ, ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ, ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਆਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ ਹੈ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪਾ ਕੇ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ, ਅਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਵਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ।
ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ, ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਕਿ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ, ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ, ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਣਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ, ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ, ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ, ਸਾਡੇ ਉਹ ਘਰਾਂ 'ਚ ਆਉਂਦਾ ਰਿਹਾ, ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ, 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ, ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ, ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ, ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਮਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ,
ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਹੀ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਉਹ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ। ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ। ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਣੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਸੀ। ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ? ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਦੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ।
ਫਿਰ ਇਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਇਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ ਅਸੀਂ ਕਿਉਂ, ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫੇਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਕਿਉਂ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੇਗੇ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁਸ਼ਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ
ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ। ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹੋ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਇਹ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ ਹੈ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ
ਖੁਸ਼ੀ ਆ ਕੇ ਦੱਸਿਆ। ਉਹ ਤਾਂ ਪਿੱਗ ਪਾ ਕੇ ਦਿੰਦੇ ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪਿੱਗ ਪੱਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ। ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਹੈ ਸਕੀਮ ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ ਦੋ ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ। ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਰੇ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ। ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਾਣੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ। ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ। ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ। ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ। ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਉਹ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ।
ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ, ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ। ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ, ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਇਹ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ ਹੈ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਧਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਉਹ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਦਾ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਜੀ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ
ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ, ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਣੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ, ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ ਤੇ। ਬੀਜੇਪੀ ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਤੇ ਮਤਲਬ ਜ਼ਬਰ ਦੇ ਰਾਹ ਤੇ ਤੁਰੀ ਹੋਈ ਹੈ। ਸੰਕਟ ਜੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਸੀ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ। ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਰਹਿਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ, ਜੇ ਤੈਨੂੰ ਕੋਈ ਭੁਲੇਖਾ ਹੋਵੇ। ਅਸੀਂ ਗਏ ਸੀ ਉਹਦੇ SSM ਦੀ ਹਮਾਇਤ ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫੇਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹੋ। ਕਿਉਂ? ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ?
ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਇਹ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸੁਤੰਤਰ ਪਹਿਲਾ ਗੁਰਦੁਆਰਾ ਤੇਜਾ ਸਿੰਘ ਸੁਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹੋ। ਦੇਖੋ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ।
ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ। ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ। ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ। ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ। ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ। ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪੱਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ। ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ, ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਐਸਕੇਐਮ ਨੂੰ। ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ, ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ ਐਸਐਸਐਮ ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ। ਅਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ ਐਸਕੇਐਮ ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤਾਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਵਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ। ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਾਣੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ। ਅਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਅਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ। ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਅਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ,
ਵਿੰਗੇ ਟੇਢੇ ਸਵਾਲ ਕਰਕੇ ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸੁਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸੁਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸੁਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ। ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸੁਤੰਤਰ ਕਾਮਰੇਡ ਸੀ। ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ, ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ। ਉਹ ਆਪਦੀ ਉਹ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? ਤਿੰਨ ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ? ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬ ਵਾਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਇਹ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਲੋਕ ਆ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ,
ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਆ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਦਾ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਜੀ ਸ਼ਾਂਤੀ ਭੰਗ ਕਰਨੀ ਆ। ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ। ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਹੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ? ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, BJP, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ, ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਛ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਰਹਿਣਗੇ ਨਾ।
ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ ਤੇ ਕਬਜ਼ ਕਰ ਨਹੀਂ ਚੱਲਿਆ, ਉਹਦਾ ਬਖਰੇਵਾ ਰੱਖ ਕੇ ਚੱਲ ਥੋੜਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ ਅਸੀਂ ਕਿਉਂ, ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ ਸੰਘਰਸ਼ਾਂ ਦੇ ਭਲੇਖੇ ਜਾਂ ਵੀ ਕਿਸੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ, ਜੇ ਤੈਨੂੰ ਕੋਈ ਭੁਲੇਖਾ ਹੋਵੇ। ਅਸੀਂ ਗਏ ਸੀ ਉਹਦੇ SSM ਦੀ ਹਮਾਇਤ ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ, ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਇਹ ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ, ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਕਿਉਂ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠਿਆ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਂ ਹੀ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ, ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁਸ਼ਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸੁਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸੁਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? 2 ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ।
ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਅਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹੋ। ਦੇਖੋ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ, ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਇਹ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਉਹਦੇ 'ਚ? ਦੇਖੋ ਉਹ ਤਾਂ ਇੰਨੀ ਕੀ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਨਤਾ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪੱਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਹੈ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ
ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡਗੀ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ, ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤਾਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦੇ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ, ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ, ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਣਾ ਹੈ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ, ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ, ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ, ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ, ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤਾ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ।
ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੀ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬ ਵਾਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਇਹ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਇਹਦਾ ਜਿਹੜਾ ਰੂਪ ਹੈ, ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਧਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟ੍ਰੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ, ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ। ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਦਾ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ। ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਤੇ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ। ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਹੀ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ।
ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਇਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਦੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਇਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਇਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰਦੇ ਨੇ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਇਹਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫਿਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਕਿਉਂ? ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਨਹੀਂ, ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ।
ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ। ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹਾਂ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ, ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀਏ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ, ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ।
ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜੀਆਂ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਆ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਉਹਦੇ 'ਚ? ਦੇਖੋ ਉਹ ਤਾਂ ਇੰਨੀ ਕੀ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ ਉਹ ਤਾਂ ਪੈਗ ਪਾ ਕੇ ਦਿੰਦੇ ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ, ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਨਤਾ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਦਾ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ ਐਸਕੇਐਮ ਦਾ ਹਿੱਸਾ ਹੋ, ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ ਐਸਕੇਐਮ ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ ਦੋ ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ ਐਸਐਸਐਮ ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ ਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ ਐਸਕੇਐਮ ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਬਣ ਭੰਦੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ। ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ 'ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਹੈਗਾ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ 'ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ। ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ ਸਾਡੇ ਉਹ ਘਰਾਂ 'ਚ ਆਉਂਦਾ ਰਿਹਾ। ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ,
ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ, ਪਾਰਲੀਮੈਂਟ ਦੇ ਵਿੱਚ ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ ਚੋਂ ਕੀ ਨਿਕਲਦਾ? 3 ਸੁੱਕੀਆਂ ਰੋਟੀਆਂ। 3 ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ? ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ। ਅਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ ਅਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ, ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਛ ਨਹੀਂ। ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ? ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਅਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਅਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ। ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬ ਵਾਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ, ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ, ਅਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ, ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀਓ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ, ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ, ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ, ਸਟੇਟ ਦੇ ਖਿਲਾਫ ਪ੍ਰਚਾਰ ਕਰ ਸਕਦੇ।
ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਮੌਕੇ 'ਤੇ ਪਤਾ ਲੱਗੂਗਾ, ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ, ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ। ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸ ਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਛ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ, ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਿਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ, ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ। ਫਿਰ ਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਕੱਠ ਬਾਰੇ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, BJP, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ? ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਛ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰ ਦਿੰਦੇ ਹੋ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ, ਅਸੀਂ ਕਿਉਂ? ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ, ਫਿਰ ਅਗਲਿਆਂ ਨੇ ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ।
ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫੇਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਹੈਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹਾਂ। ਕਿਉਂ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠਿਆ ਸੀ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ ਦੋ ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਇਹ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲ ਆ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਹੈਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਇਹ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਮਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਾ ਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ, ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਹੈਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹਾਂ। ਦੇਖੋ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਸੀ। ਤੁਸੀਂ ਡੱਬ ਵਾਲੀ ਬਾਰਡਰ ਤੇ ਬੈਠੇ ਹੋ, ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ, ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ।
ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਹੈ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਝ ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ ਪ੍ਰਧਾਨ ਸਾਡਾ, ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ ਹੈ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ ਆ ਕੇ ਦੱਸਿਆ। ਉਹ ਤਾਂ ਪੈਗ ਪਾ ਕੇ ਦਿੰਦੇ, ਪਰ ਅਸੀਂ ਇਸ ਗੱਲ ਨੂੰ ਨਾ ਬਾਹਰ ਪ੍ਰਚਾਰਿਆ ਸੀ ਨਾ ਕੁਛ। ਸਾਨੂੰ ਪਤਾ ਸੰਭਵ ਨਹੀਂ ਹੈ ਵੀ ਇਹ ਜਿਹਾ ਤਾਂ ਮਤਲਬ ਚਾਹ ਨਹੀਂ ਪੁੱਛਦੀ ਅਗਲੀ ਆ ਕੇ ਪੈਗ ਪਾ ਕੇ ਤਾਂ ਕੌਣ ਦੇ ਦੂ। ਪਰ ਇਹ ਮਤਲਬ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹਨਾਂ ਤੋਂ ਹੀ ਬਾਹਰ ਨਿਕਲੀ ਹੋਈ ਗੱਲ ਆ। ਤੁਸੀਂ SKM ਦਾ ਹਿੱਸਾ ਹੋ। SKM ਦੀ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇੱਕ ਸਵਾਲ ਜਿਹੜਾ ਕਿ ਪੱਤਰਕਾਰ ਕੁੜੀ ਨੇ ਕੀਤਾ ਕਿ ਕੀ ਇਹ ਹੈਂਕੜ ਦਾ ਕੋਈ ਹੈਗਾ ਕਿਸਾਨ ਆਗੂਆਂ ਦੀ ਇੱਕ ਦੂਜੇ ਪ੍ਰਤੀ ਜਾਂ ਧੌਣ 'ਚ ਕਿੱਲੇ ਵਾਲੀ ਗੱਲ ਆ ਕਿ ਤੁਸੀਂ ਇੱਕ ਦੂਜੇ ਨਾਲ ਏਕਤਾ ਕਰਨ ਦੀ ਨਹੀਂ ਸੋਚ ਰਹੇ? ਦੇਖੋ ਕਿਸੇ ਪੱਤਰਕਾਰ ਬੀਬੀ ਨੇ ਕਹਿਤਾ ਇਹਦੇ ਨਾਲ ਹੈਂਕੜ ਨਹੀਂ ਬਣਦੀ ਹੁੰਦੀ, ਇਹ ਮਤਲਬ ਅਮਲ ਦੱਸਦਾ ਹੁੰਦਾ ਤੁਹਾਡਾ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀ ਵੀ ਉਹ ਤਾਂ ਰਾਜਨੀਤਿਕ ਹੋ ਗਏ, ਆਪਾਂ ਗੈਰ ਰਾਜਨੀਤਿਕ ਰੱਖਣਾ SKM ਨੂੰ, ਉਦੋਂ ਸ਼ੁਰੂ ਕੀਤਾ। ਮੈਂ ਆ ਕੇ ਬਰਨਾਲੇ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਹਲੇ ਦੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਆਪਾਂ ਜਦੋਜਹਿਦ ਕਰਕੇ ਸਾਰੇ ਇਕਜੁੱਟ ਹੋਈਏ। ਪਰ ਮੇਰੀ ਸੁਣੀ ਨਹੀਂ ਸੀ ਗਈ। ਮੈਂ 2 ਜਥੇਬੰਦੀ ਵੱਲੋਂ ਅਪੀਲ ਲੈ ਕੇ ਆਈ, ਕਿਰਤੀ ਕਿਸਾਨ ਯੂਨੀਅਨ ਵੱਲੋਂ ਅਤੇ ਆਪਣੀ ਜਥੇਬੰਦੀ ਮਨਜੀਤ ਧਨੇਰ ਮਤਲਬ ਇਹ ਲੈ ਕੇ ਆਇਆ ਸੀ, ਪਰ ਨਹੀਂ ਮੰਨੀ ਗਈ। ਜਦੋਂ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਮਤਲਬ ਸਾਡੇ ਧੌਣ 'ਚ ਕਿੱਲਾ ਹੈ ਕਿ ਨਾ ਹੈ ਉਹ ਸਾਡਾ ਕੰਮ ਦੱਸੂ। ਅਸੀਂ ਜਦੋਂ 3 ਕਮੇਟੀਆਂ ਬਣਾਈਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਏਕਤਾ ਨੂੰ ਹੋਰ ਵੱਡਾ ਕੀਤਾ ਜਾਵੇ, ਜਿਹੜੀ ਖਿੰਡ ਗਈ ਸੀ। ਜਿਵੇਂ ਮਤਲਬ ਜਿਹੜਾ SSM ਵਾਲਾ ਮੋਰਚਾ ਸੀ ਜਿਨ੍ਹਾਂ ਨੇ ਚੋਣ ਲੜੀ ਸੀ, ਉਹਨਾਂ ਨੂੰ 4 ਮਹੀਨੇ ਦੀ ਮਤਲਬ ਸਜ਼ਾ ਲਾਈ ਸੀ, ਮੋਰਚੇ 'ਚੋਂ ਬਾਹਰ ਕੱਢਿਆ ਸੀ, ਪੱਕੇ ਤੌਰ 'ਤੇ ਨਹੀਂ ਸੀ ਕੱਢਿਆ। ਉਹਨਾਂ ਨੂੰ ਬਹਾਲ ਕਰਨ ਵਾਲੀ ਗੱਲ ਸੀ, ਕਮੇਟੀ ਬਣੀ, ਉਹ ਮੰਨੇ ਵੀ ਸਾਤੋਂ ਹਾਂ ਗਲਤ ਹੋਇਆ। ਅਤੇ ਅੱਗੇ ਤੋਂ ਅਸੀਂ ਮਤਲਬ ਜਿਹੜਾ SKM ਦਾ ਹੁਣ ਸੰਵਿਧਾਨ ਬਣਿਆ 9 ਮੰਗਾਂ ਦਾ, ਵੀ ਉਹਨੂੰ ਮੰਨ ਕੇ ਅਸੀਂ ਕਰਾਂਗੇ। ਤੋਂ ਵਿੱਚ ਸ਼ਾਮਲ ਕਰ ਲਏ, 4 ਮੀਟਿੰਗਾਂ ਹੋਈਆਂ ਉਹਨਾਂ ਨਾਲ। ਇੱਦਾਂ ਹੀ ਮਤਲਬ ਜਿਹੜਾ ਸੀਗਾ ਸਰਵਣ ਪੰਧੇਰ ਨਾਲ ਵੀ ਗੱਲਬਾਤ ਚੱਲਦੀ ਰਹੀ, ਉਹ 5 ਮੈਂਬਰੀ ਕਮੇਟੀ ਵੱਖਰੀ ਸੀ। ਇੱਦਾਂ ਹੀ ਜਿਹੜੀ ਕਮੇਟੀ ਸੀ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ 5 ਮੈਂਬਰੀ ਕਮੇਟੀ ਬਣੀ ਸੀ।
ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਚਾਹੁੰਦਾ ਵੀ ਸਾਨੂੰ ਪਲੇਟਫਾਰਮ ਚੌੜਾ ਕਰਿਆ ਜਾਵੇ, ਇਹ ਮਤਲਬ ਜਿਹੜੀਆਂ ਜੋਟੀਆਂ ਪਾਈਆਂ ਜਾਣ, ਪਰ ਉਹ ਏਕਤਾ ਨੂੰ ਸਿਰੇ ਚੜ੍ਹਨ ਦਾ ਜਿਹੜੀ ਖਾਸ ਕਰਕੇ ਡੱਲੇਵਾਲ ਨਾਲ ਮੀਟਿੰਗ ਰੱਖੀ ਗਈ, ਉਹਦੇ ਤੇ ਇਹਨਾਂ ਵੱਲੋਂ ਇਹ ਆ ਵੀ ਅਜੇ ਬਿਜੀ ਆ, ਰੁੱਝੇ ਹੋਏ ਆ, ਜਿਹੜੀ ਅਮਲ ਦੇ ਵਿੱਚ ਹੈ ਵੀ ਇੱਕ ਵੀ ਮੀਟਿੰਗ ਇਹਨਾਂ ਨਾਲ ਹੋ ਨਹੀਂ ਸਕੀ, ਤੇ ਇਹ ਆਪਦੀ ਤਿਆਰੀ ਕਰਕੇ ਦਿੱਲੀ ਬਾਰਡਰਾਂ ਵੱਲ ਨੂੰ ਤੁਰ ਪਏ। ਕਿਤੇ ਇਹ ਤਾਂ ਨਹੀਂ ਕਿ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਜਾਂ ਫੇਸਬੁੱਕਾਂ ਤੇ ਬੈਠ ਕੇ ਕਮੈਂਟ ਆਉਂਦੇ ਨੇ ਜਿਹੜੇ ਅਸੀਂ ਪੜ੍ਹਦੇ ਹਾਂ ਕਿ ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ, ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਦੇਖੋ, ਪਹਿਲਾਂ ਵੀ ਕਿਸੇ ਪ੍ਰਧਾਨਗੀ ਦਾ ਰੌਲਾ ਨਹੀਂ ਸੀ ਵੀ ਇਹ ਸਿੱਖ ਕਰਦਾ ਪ੍ਰਧਾਨਗੀ ਕਿ ਕਾਮਰੇਡ ਕਰਦਾ, ਇਹ ਤਾਂ ਫੇਸਬੁੱਕ ਵਾਲੇ ਮਿੱਤਰਾਂ ਦਾ ਹੀ ਬਣਾਇਆ ਹੋਇਆ, ਕਿਉਂਕਿ ਉਹਨਾਂ ਨੂੰ ਆਮਦਨੀ ਇਸ ਗੱਲ ਨਾਲ ਆ। ਮੇਰਾ ਵਿਚਾਰ ਅੱਜ ਵੀ ਆ ਵੀ ਜਿਹੜਾ ਲੜਦਾ ਲੜਾਈ ਉਹ ਸਿੱਖ ਆ, ਤੇ ਜਿਹੜਾ ਲੜਦਾ ਲੜਾਈ ਉਹ ਕਾਮਰੇਡ ਵੀ ਆ। ਕਾਮਰੇਡ ਪਲੱਸ ਸਿੱਖ ਦੋਨੇ ਇੱਕ ਨੇ, ਇਹਨਾਂ ਦੀ ਸਾਂਝ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਕਾਮਰੇਡ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ, ਤੇ ਜਿਹੜੇ ਸਿੱਖ ਆ ਉਹ ਵੀ ਸੰਘਰਸ਼ਾਂ ਦੇ ਵਿੱਚੋਂ ਜੰਮੇ ਹੋਏ ਆ। ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ 'ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਥੋਤੋਂ ਜਵਾਬ ਮੰਗੂਗਾ ਵੀ ਤੇਜਾ ਸਿੰਘ ਸਤੰਤਰ ਕੱਟੜ ਕਾਮਰੇਡ ਸੀ। ਕੱਟੜ ਕਾਮਰੇਡ ਨੇ ਮਸੰਦਾਂ ਤੋਂ ਜਦੋਂ ਗੁਰੂ ਘਰ ਆਜ਼ਾਦ ਕਰਾਉਣ ਦਾ ਸੱਦਾ ਆਇਆ, ਤੇਜਾ ਸਿੰਘ ਸਤੰਤਰ ਗੁਰੂ ਘਰ 'ਚ ਜਾਂਦਾ ਪਰਿਵਾਰ ਨੂੰ ਲੈ ਕੇ। ਪਹਿਲਾ ਗੁਰਦੁਆਰਾ ਤੇਜਾ ਸਿੰਘ ਸਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ ਵੀ ਆ। ਮੇਰੇ ਨਾਲ ਦਾ ਪਿੰਡ ਹੈ ਕਾਲਸਾ, ਨਰਿੰਜਨ ਸਿੰਘ ਅਕਾਲੀ ਕਾਲਸਾ ਚੋਟੀ ਦਾ ਕਾਮਰੇਡ ਸੀ। ਨਕਸਲੀ ਮੂਵਮੈਂਟ ਦੇ ਵਿੱਚ ਉਹਦਾ ਮਤਲਬ ਝੂਠਾ ਪੁਲਿਸ ਮੁਕਾਬਲਾ ਮਾਰਿਆ ਗਿਆ, ਉਹ ਅਕਾਲੀ ਵੀ ਸੀ ਤੇ ਕਾਮਰੇਡ ਵੀ ਸੀ, ਤੇ ਲੋਕਾਂ ਵਾਸਤੇ ਵੀ ਬਣਿਆ ਸੀ। ਅੱਜ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਿੱਖਾਂ ਦੇ ਮਤਲਬ ਜਿਹੜੇ ਆਗੂ ਸੀਗੇ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਵੀ ਜ਼ਮੀਨਾਂ ਦਵਾਈਆਂ ਕਿਸਾਨੀ ਨੂੰ, ਤੇ ਕਾਮਰੇਡਾਂ ਨੇ ਵੀ ਮਤਲਬ ਮਜਾਰਾ ਲਹਿਰ ਜਾਂ ਹੋਰ ਕਿੰਨੀਆਂ ਲਹਿਰਾਂ ਲੜ ਕੇ, ਬੱਬਰ ਅਕਾਲੀ ਲਹਿਰ ਲੜ ਕੇ ਮਤਲਬ ਉਹਨਾਂ ਨੂੰ ਦਵਾਈਆਂ। ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਪੱਖੀ ਸੰਘਰਸ਼ ਵਾਲਾ ਹਿੱਸਾ ਉਹ ਦੋਨਾਂ ਦਾ ਬਰਾਬਰ ਹੈ। ਇੱਥੇ ਹੀ ਵਸ ਨਹੀਂ ਹੁੰਦੀ। ਤੇਜਾ ਸਿੰਘ ਸਤੰਤਰ ਕਾਮਰੇਡ ਸੀ, ਮੈਂ ਦਾਅਵੇ ਨਾਲ ਕਹਿੰਦਾ ਅੱਜ, ਕਿਉਂਕਿ ਉਹਨੇ ਮੇਰੀ ਸੀਟ ਤੋਂ ਸੰਗਰੂਰ ਤੋਂ MP ਦੀ ਚੋਣ ਲੜੀ ਸੀ। ਜਿਹੜੀ MP ਦੀ ਚੋਣ ਲੜੀ, ਸਾਡੇ ਉਹ ਘਰਾਂ 'ਚ ਆਉਂਦਾ ਰਿਹਾ, ਮੈਂ ਉਦੋਂ ਭਾਵੇਂ ਉਮਰ ਦਾ ਛੋਟਾ ਸੀ, ਜਦੋਂ ਉਹਨੇ ਚੋਣ ਲੜੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਰਿਹਾ, ਰੋਟੀਆਂ ਛਕਦੇ ਰਹੇ, ਉਹ ਆਪਦੀ ਤਿਆਰੀ ਜਿੱਤ ਗਿਆ। ਉਹ ਜਿੱਤਣ ਤੋਂ ਬਾਅਦ ਜਦੋਂ ਉਹਦੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ, ਉਹਦੀ ਮੌਤ ਹੁੰਦੀ ਆ, ਕਾਮਰੇਡ ਦੀ ਮੌਤ ਹੁੰਦੀ ਆ, ਅੰਮ੍ਰਿਤਧਾਰੀ ਵੀ ਆ ਉਹ, ਤਾਂ ਉਹਦੇ ਝੋਲੇ 'ਚੋਂ ਕੀ ਨਿਕਲਦਾ? ਤਿੰਨ ਸੁੱਕੀਆਂ ਰੋਟੀਆਂ ਨਿਕਲੀਆਂ ਨਾ। ਮੈਂ ਇਹ ਗੱਲ ਕਹੂੰਗਾ, ਜਿਹੜੇ ਲੋਕਾਂ ਖਾਤਰ ਲੜੇ ਆ, ਚਾਹੇ ਸਾਡੇ 10 ਗੁਰੂ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ, ਮੈਨੂੰ ਉਹ ਕੋਈ ਦੱਸ ਦੇਵੇ ਵੀ ਉਹ ਆਪਦੇ ਘਰ ਨੂੰ ਕੀ ਲੈ ਕੇ ਆਇਆ। ਬਾਬਾ ਬੰਦਾ ਸਿੰਘ ਬਹਾਦਰ ਕੀ ਲਿਆਇਆ ਵੀ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਅਸੀਂ ਤਾਂ ਕਿੱਲਿਆਂ ਵਾਲੇ ਬਣ ਗਏ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੁੱਲ ਗਏ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦਾ ਉਹਦੇ 4 ਸਾਲੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪੈਂਦਾ, ਤੇ ਤਸੀਹੇ ਦੇ ਕੇ ਉਹਨੂੰ ਮਾਰਿਆ ਜਾਂਦਾ। ਇਹ ਲੋਕ ਤਾਂ ਭੁੱਲੇ ਬੈਠੇ ਨੇ, ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ ਕਿਹੜੇ? ਉਹਦਾ ਮਤਲਬ ਰਾਜ ਦੁਆਰਾ ਛੱਡ ਕੇ ਗਿਆ ਗੁਰੂ ਗੋਬਿੰਦ ਸਿੰਘ ਦਾ ਰਾਜਾ ਸੀ ਇੱਕ। ਇਹ ਦੇਖੋ, ਉਹ ਲੜਾਈ ਦੀ ਭਾਵਨਾ ਸੀ ਜਿਹੜੀ ਉਦੋਂ ਨਾ ਸਿੱਖ ਨਾ ਕਾਮਰੇਡ ਦੀ ਕੁਝ ਨਹੀਂ, ਅੱਜ ਵੀ ਉਹ ਇੱਕ ਆ, ਉਦੋਂ ਵੀ ਇੱਕ ਸੀ। ਫਿਰ ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਹੈਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇਸੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ? ਦੇਖੋ, ਸਾਡੇ ਵੱਲੋਂ ਇਹ ਕੋਈ ਨਹੀਂ ਹੈਗਾ, ਪਰ ਇੱਕ ਗੱਲ ਦਾ ਮੈਂ ਫਰਕ ਰੱਖੂੰਗਾ। ਅੱਜ ਦਾ ਮੰਨ ਲਓ, ਅੱਜ ਦਾ ਸੰਘਰਸ਼ ਹੈ, ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਇਹ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਜਿਹੜੇ ਈਸਾਈ ਵੀ ਆ, ਜਾਂ ਜਿਹੜਾ ਹੋਰ ਵੀ ਕੋਈ ਧਰਮ ਹੈ, ਸਾਰਿਆਂ ਦੀ ਮਤਲਬ ਜਿਹੜੀ ਕਿਰਤ ਆ ਉਹ ਸਾਂਝੀ ਆ, ਸਾਂਝਾ ਹੀ ਰਹਿਣਾ ਚਾਹੀਦਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ ਚਾਹੀਦਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ, ਤੇ ਸਾਡੇ ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਆ? ਦੇਖੋ, ਸਾਡੀ ਜਥੇਬੰਦੀ ਉਸੇ ਦਿਨ ਤੋਂ ਹੀ, ਮੈਂ ਸ਼ੁਭਕਰਮਨ ਦੀ ਮੌਤ ਤੋਂ ਵੀ ਪਹਿਲਾਂ 13 ਤੋਂ ਜਿੱਦਣ ਨੌਜਵਾਨ ਫੱਟੜ ਹੋਏ ਨੇ, ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਅਸੀਂ 15 ਤਰੀਕ ਨੂੰ 4 ਘੰਟੇ ਰੇਲਾਂ ਦਾ ਜਾਮ ਲਵਾਇਆ ਅਗਰਾਹਾਂ ਗਰੁੱਪ ਨਾਲ ਰਲ ਕੇ, ਤੇ ਟੋਲ ਪਲਾਜ਼ੇ ਫ੍ਰੀ ਕਰਾਏ ਸੰਯੁਕਤ ਕਿਸਾਨ ਮੋਰਚੇ ਨੇ।
ਉਸ ਜ਼ਬਰ ਦੇ ਵਿਰੋਧ 'ਚ ਉਦੋਂ ਦੇ ਹੀ ਮਤਲਬ ਕੋਈ ਨਾ ਕੋਈ ਐਕਸ਼ਨ ਕਰਦੇ ਆਉਂਦੇ ਆ। 16 ਫਰਵਰੀ ਵਾਲਾ ਪ੍ਰੋਗਰਾਮ ਸੀ ਉਹਦੇ ਨਾਲ, ਅਤੇ ਆਹ ਸਾਡਾ ਜਿਹੜਾ ਮਤਲਬ 20 ਤਰੀਕ ਤੋਂ ਲਾ ਕੇ ਲਗਾਤਾਰ ਜਿਹੜਾ ਡੱਬਲੀ ਮੋਰਚਾ ਚੱਲਦਾ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ ਅਤੇ ਅਸੀਂ ਮੰਗ ਕਰ ਰਹੇ ਹਾਂ। ਉਹਨਾਂ ਦੀ ਮੰਗ ਜਾਇਜ਼ ਆ, ਅਸੀਂ ਤਾਂ ਉਦੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ, ਮੈਂ ਤੋਂ ਪਹਿਲਾਂ ਤੁਹਾਡੇ ਬਾਈਟ ਦੇ ਵਿੱਚ ਬੋਲ ਕੇ ਹਟਿਆ ਵੀ ਪੰਜਾਬ ਸਰਕਾਰ ਸੁੱਖ ਨਾ ਭਾਲੇ ਬਾਹਲਾ ਚਿਰ। ਹੁਣ ਜਿਹੜੇ ਮਤਲਬ ਸੰਘਰਸ਼ੀ ਨੌਕਾ ਇਹਨਾਂ ਵੱਲ ਨੂੰ ਹੋਊਗੀ ਤੇ ਹੋਊਗੀ। ਲੋਕਾਂ ਨੂੰ ਮਤਲਬ ਉਹ ਮਤਲਬ ਵੱਧ ਤੋਂ ਵੱਧ ਉਹ 'ਚ ਯੋਗਦਾਨ ਪਾਉਣਾ ਚਾਹੀਦਾ। ਅਤੇ ਇਹਦਾ ਜਿਹੜਾ ਰੂਪ ਹੈ ਮੈਂ ਉਹ ਫੇਰ ਕਹੂੰਗਾ ਵੀ ਇਹ ਆਰਥਿਕ ਮੁੱਦਿਆਂ 'ਤੇ ਲੜਨ ਦਾ ਹੀ ਰਹਿਣਾ ਚਾਹੀਦਾ। ਤੁਹਾਡੀ ਲੜਾਈ ਵੀ MSP ਦੀ ਹੈ ਜਾਂ ਉਸ ਤੋਂ ਵੱਧ ਕੇ ਹੈ? ਨਹੀਂ, ਸਾਡੀ ਜਿਹੜੀਆਂ ਪਹਿਲੀਆਂ ਮੰਗਾਂ ਉਹੀ ਨੇ। MSP ਦਾ ਮਤਲਬ ਸਾਡਾ WTO ਦੀ ਜਿਹੜੀ ਭਾਰਤ ਬਾਹਰ ਆਵੇ WTO ਦੇ ਵਿੱਚੋਂ, ਕਿਉਂਕਿ MSP ਦੀਆਂ ਜਾਂ ਜਿਹੜੀਆਂ ਹੋਰ ਮਤਲਬ ਕਿਸਾਨੀ ਦੀਆਂ ਪਾਲਿਸੀਆਂ ਨੇ ਉਹ WTO ਤੈਅ ਕਰ ਰਿਹਾ। ਅੱਜ WTO ਦਾ ਵਿਰੋਧ ਕਰ ਰਹੇ ਹਾਂ, ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਾਰ ਵੱਝਦਾ ਵੀ ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਟਰੈਕਟਰਾਂ ਦਾ, ਉਹਦੇ ਤੋਂ ਮਤਲਬ ਯੂਰਪ ਦੇ ਵਿੱਚ ਵੱਡੀ ਪੱਧਰ 'ਤੇ ਫੈਲਿਆ, ਅਤੇ ਯੂਰਪ ਵੱਲੋਂ ਫੋਨ ਕਾਲਾਂ ਵੀ ਸਾਡੀਆਂ ਜਥੇਬੰਦੀਆਂ ਨਾਲ ਰਾਬਤਾ ਕਰਕੇ ਇਹ ਮਤਲਬ ਇੱਕ ਜਿੱਥੇ, ਕਿਉਂਕਿ ਖੇਤੀ ਕਿਤੇ ਵੀ ਹੁੰਦੀ ਹੈ, ਜਿਹੜੀ ਖੇਤੀ 'ਚ ਮਤਲਬ ਜਿਹੜਾ ਛੋਟਾ ਕਿਸਾਨ ਹੈ ਉਹ ਚਾਹੇ ਮਤਲਬ ਯੂਰਪ ਦੇ ਵਿੱਚ ਆ ਚਾਹੇ ਇੱਥੇ ਆ, ਉਹ ਇਹਨਾਂ ਨੀਤੀਆਂ ਨਾਲ ਮਾਰਿਆ ਜਾ ਰਿਹਾ। ਇਹਦੇ 'ਤੇ ਜੋਟੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਆਸ ਕਰਦੇ ਹਾਂ ਵੀ ਮਤਲਬ ਦੁਨੀਆ ਭਰ ਦੇ ਕਿਰਤੀ ਉਹ ਇੱਕ ਹੋ ਜਾਵਾ ਨਾਅਰਾ ਜਿਹੜਾ ਉਹ ਲੱਗੂਗਾ। ਕੀ ਲੱਗਦਾ ਵੀ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਨਾਲ ਇਹ WTO ਤੋਂ ਭਾਰਤ ਬਾਹਰ ਹੋ ਜਾਊਗਾ? ਨਹੀਂ, ਜੇ ਬਾਹਰ ਨਹੀਂ ਹੋਊਗਾ, ਹੁਣ ਤੁਸੀਂ ਦੱਸ ਦਿਓ ਵੀ ਸਾਨੂੰ ਫਿਰ ਕਿਵੇਂ ਕਰਨਾ? ਸਟੇਨਾਂ ਚੱਕਣੀਆਂ ਚਾਹੀਦੀਆਂ ਵੀ ਪ੍ਰਚਾਰ ਹੀ ਆ, ਅਸੀਂ ਪ੍ਰਚਾਰ ਕਰਾਂਗੇ, ਲੋਕਾਂ ਦੇ ਮਨਾਂ 'ਚ ਗੱਲ ਛੱਡਾਂਗੇ। ਸਾਡਾ ਤਾਂ ਫਰਜ਼ ਹੈ ਵੀ ਜੇ ਬਾਹਰ ਹੁੰਦਾ ਕਿ ਅੰਦਰ ਹੁੰਦਾ ਇਹ ਤਾਂ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਪ੍ਰਚਾਰ ਹੀ ਕਰ ਸਕਦੇ ਨੇ। ਅਸੀਂ ਮਤਲਬ ਕੋਈ ਹਥਿਆਰ ਚੱਕ ਕੇ ਤਾਂ ਲੜ ਨਹੀਂ ਸਕਦੇ ਸਟੇਟ ਦੇ ਖਿਲਾਫ, ਪ੍ਰਚਾਰ ਕਰ ਸਕਦੇ। ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਆਖਰ ਦੇ ਵਿੱਚ ਇਹੀ ਸਵਾਲ ਨੇ ਜਿਹੜੇ ਇੱਕ ਦੋ ਹੈਗੇ ਨੇ, ਕਿੱਥੋਂ ਕੁ ਤੱਕ ਜਾਊ ਇਹ ਪ੍ਰਚਾਰ? ਤੁਸੀਂ ਕਿਹਾ ਕਿ MSP ਨੂੰ ਵੀ ਲੈ ਕੇ ਸਾਡੀ ਮੰਗ ਆ, ਜਿਹੜੀਆਂ ਮੰਗਾਂ ਪਹਿਲਾਂ ਨੇ ਉਹਨਾਂ ਨੂੰ ਲੈ ਕੇ ਵੀ ਆ। ਤੁਸੀਂ 14 ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਮਹਾ ਪੰਚਾਇਤ ਕਰਨ ਦਾ ਫੈਸਲਾ ਕੀਤਾ। ਕੀ ਲੱਗਦਾ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਦਿੱਤਾ ਜਾਊ? ਦੇਖੋ, ਸਾਡਾ ਇੱਕ ਦਿਨ ਦਾ ਰੈਲੀ ਕਰਨ ਦਾ ਪ੍ਰੋਗਰਾਮ ਹੈਗਾ, ਅਸੀਂ ਮੰਗ ਕਰਾਂਗੇ। ਲੱਗਦਾ ਨਾ ਲੱਗਦਾ ਤਾਂ ਇਹਦਾ ਮੌਕੇ 'ਤੇ ਪਤਾ ਲੱਗੂਗਾ। ਮੌਕੇ ਮੁਤਾਬਕ ਅਸੀਂ ਹਾਲਤਾਂ ਮੁਤਾਬਕ ਉਹ ਫੈਸਲਾ ਲਵਾਂਗੇ। ਅਤੇ ਜਿੱਥੋਂ ਤੱਕ ਵੀ ਤੁਹਾਡਾ ਦੂਜਾ ਸਵਾਲ ਹੈ ਵੀ ਇਹ ਸ਼ਾਂਤੀ ਵਾਲਾ ਕਦੋਂ ਕੁ ਤੱਕ ਰਹੂਗਾ, ਦਿੱਲੀ ਬਾਰਡਰਾਂ 'ਤੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਸ਼ਾਂਤੀ ਭੰਗ ਕਰਨੀ ਆ। ਕਿੰਨਾ ਕੁਛ ਹੋਇਆ, ਤੁਸੀਂ ਹਾਜ਼ਰ ਹੀ ਸੀ ਉੱਥੇ, ਪਰ ਅਖੀਰ ਨੂੰ ਉਸ ਸ਼ਾਂਤੀ ਨੇ ਮਤਲਬ ਜੰਗ ਜਿੱਤੀ, ਕਾਲੇ ਕਾਨੂੰਨ ਵਾਪਸ ਕੀਤੇ ਆ। ਇਹ ਸ਼ਾਂਤੀ ਨਾਲ ਹੀ ਮਤਲਬ ਜਿਹੜਾ ਜੰਗ ਜਿੱਤੀ ਜਾ ਸਕਦੀ ਆ, ਸ਼ਾਂਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ। ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਕਿ ਵੀ ਸਾਡੇ ਮੁਜ਼ਾਹਰੇ ਦੇ ਨਾਲ ਇਹ ਕਾਨੂੰਨ ਵਾਪਸ ਹੋਏ ਨੇ? ਕਿਉਂਕਿ ਉਦੋਂ ਇਹ ਵੀ ਕਿਹਾ ਜਾ ਰਿਹਾ ਕਿ ਕਿਸਾਨ ਲੀਡਰ ਤਾਂ ਅੱਧੇ ਚੰਡੀਗੜ੍ਹ ਮੀਟਿੰਗ ਕਰ ਰਹੇ ਸੀ, ਅੱਧੇ ਪੰਜਾਬ 'ਚ ਘਰਾਂ 'ਚ ਆਏ ਹੋਏ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਈ ਲੋਕਾਂ ਨੂੰ ਸਮਝਾ ਨਹੀਂ ਸਕੇ ਅਤੇ ਇਹ ਜਿਹੜੇ ਕ੍ਰਿਸ਼ੀ ਕਾਨੂੰਨ ਆ ਉਹ ਵਾਪਸ ਲੈਂਦੇ ਆ। ਨਹੀਂ, ਉਹ ਇੱਕ ਦਿਨ ਦੀ ਗੱਲ ਨਾਲ ਤਾਂ ਨਹੀਂ ਫਰਕ ਪਿਆ। ਗੱਲ ਤਾਂ ਜਿਹੜਾ ਸਾਲ ਭਰ ਦੇ ਲੋਕ ਬੈਠੇ ਸੀ ਉਸ ਨੇ ਮਤਲਬ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ ਇਸ ਗੱਲ 'ਤੇ। BJP ਦੇ ਲੀਡਰ ਤਾਂ ਅੱਜ ਵੀ ਨਹੀਂ ਮੰਨਦੇ ਉਹ ਚੀਜ਼ ਨੂੰ, ਕਹਿੰਦੇ ਇਹ ਤਾਂ ਸਾਡੀ ਆਪਦੀ ਮਰਜ਼ੀ ਨਾਲ ਹੋਇਆ ਸਾਰਾ ਕੁਝ ਜੋ ਵੀ ਹੋਇਆ। ਇਹ ਆਪਾਂ ਤਾਂ ਕਦੋਂ ਕਹਿੰਦੇ ਮੰਨਣ ਨਾ ਮੰਨਣਗੇ, ਪਰ ਅਮਲ ਤਾਂ ਦੱਸਦਾ ਨਾ ਵੀ ਮਨਾ ਲਿਆ ਅਸੀਂ। ਉਹਨਾਂ ਨੇ ਤਾਂ ਕਹਿਣਾ ਨਹੀਂ ਵੀ ਅਸੀਂ ਮੰਨਦੇ ਹਾਂ। ਇਹ ਹੈ। ਪੰਜਾਬ ਨੂੰ ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਆ ਜਿਹੜਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਕਿਹੜੇ ਰਾਹਾਂ 'ਤੇ ਦੇਖ ਰਹੇ ਹੋ? ਪੰਜਾਬ ਸੰਕਟ ਦੇ ਵਿੱਚ ਹੈ। ਪੰਜਾਬ ਸਰਕਾਰ ਹੈ ਜਿਹੜੀ ਮੂਕਦਰਸ਼ਕ ਬਣ ਕੇ ਦੇਖ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਵੱਲ ਨੂੰ ਤੁਰੀ ਹੋਈ ਹੈ ਅਤੇ ਮਤਲਬ ਜ਼ਬਰ ਦੇ ਰਾਹ 'ਤੇ ਤੁਰੀ ਹੋਈ ਹੈ। ਸੰਕਟ 'ਚ ਕਹਾਂਗੇ ਆਪਾਂ ਨੂੰ। ਪੰਜਾਬ ਦੇ ਵਿੱਚੋਂ 2024 ਦੀ ਇਲੈਕਸ਼ਨ ਆ ਰਹੀ ਆ, ਜੇਕਰ ਦੇਖਿਆ ਜਾਵੇ ਪੂਰੇ ਦੇਸ਼ ਦੀ ਇਲੈਕਸ਼ਨ ਆ ਇੱਕ, ਜਿਹੜੀ ਕਿ ਪ੍ਰਧਾਨ ਮੰਤਰੀ ਨੂੰ ਚੁਣਦੀ ਆ, ਤਾਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੀਆਂ ਜਥੇਬੰਦੀਆਂ ਦਾ ਕੀ ਰੋਲ ਰਹੂਗਾ? ਜਿਹੜਾ ਪਹਿਲਾਂ ਹੁੰਦਾ ਸਾਡਾ, ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਇਹਦੇ 'ਚ ਤੁਹਾਡੀ ਕਿਸਮਤ ਹੈ ਨਹੀਂ, ਲੋਕਾਂ ਨੂੰ ਦੱਸਾਂਗੇ। ਮੰਨਣਗੇ ਲੋਕ? ਪਹਿਲਾਂ ਵੀ ਮੰਨਦੇ ਆ ਸਾਡੇ ਤਾਂ ਲੋਕ, ਮੰਨਣਗੇ। ਲੋਕਾਂ ਨੂੰ ਇਹ ਦਿਖਾਵਾਂਗੇ ਵੀ ਭਾਈ ਆ ਤੁਸੀਂ ਮਤਲਬ ਜਿਹੜਾ ਨਿਸ਼ਾਨੀਆਂ ਲਾ ਕੇ ਉਹ ਚੰਡੀਗੜ੍ਹ ਵਾਲਾ ਮੋਰਚਾ ਦੇਖ ਲਓ ਬਣਿਆ ਹੋਇਆ, ਜਿਹੜਾ ਭਾਜਪਾ ਜਿੱਤੀ ਹੈ, ਹਾਰੇ ਹੋਏ ਜਿੱਤ ਗਏ, ਜਿੱਤੇ ਹੋਏ ਹਾਰ ਗਏ। ਦਿੱਲੀ ਦੇ ਲੋਕਾਂ ਨੇ ਫੈਸਲਾ ਕਰਨਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਦੇ ਕੋਲ ਕਿੰਨੇ ਕੁ ਅਧਿਕਾਰ ਨੇ? ਇੱਕ ਬਦਲੀ ਕਰਨ ਦਾ ਅਧਿਕਾਰ ਨਹੀਂ ਮੁੱਖ ਮੰਤਰੀ ਕੋਲੇ। ਇੱਧਰੋਂ ਝਾਕ ਛੱਡ ਕੇ ਇੱਧਰ ਕੱਠ ਲੋਹੇ ਦੀ ਲੱਠ ਨੂੰ ਮਜ਼ਬੂਤ ਕਰਨ ਵਾਲਾ ਲੋਕਾਂ ਨੂੰ ਚੇਤਨਾ ਦੇਵਾਂਗੇ, ਉੱਧਰੋਂ ਝਾਕ ਛੱਡਣ ਵਾਲੀ ਮਤਲਬ ਚੇਤਨਾ ਦੇਵਾਂਗੇ। ਲੋਕਾਂ ਦੇ ਇਰਾਦੇ ਮਜ਼ਬੂਤ ਹੋਣਗੇ, ਫਿਰ ਲੜਿਆ ਵੀ ਮਜ਼ਬੂਤੀ ਨਾਲ ਜਾਊਗਾ। ਪਾਰਟੀ ਸਪੋਰਟ ਕਰੋਗੇ? ਕਿਸੇ ਦੀ ਵੀ ਨਹੀਂ ਕਰਦੇ ਅਸੀਂ, ਨਾ ਪਹਿਲਾਂ ਕੀਤੀ ਹੈ।
ਫਿਰ ਇਕੱਠ ਲੋਹੇ ਦੀ ਲੱਠ ਬਰੂ ਕਿੱਥੇ ਜਾ ਕੇ? ਇਕੱਠ ਵਾਰ ਜਿੱਥੇ ਦਿੱਲੀ ਜਾ ਕੇ ਜਿਵੇਂ ਵਰਿਆ ਸੀ, ਸਾਂਝੀਆਂ ਕਮੇਟੀਆਂ ਬਣਾ ਕੇ। ਕਿਉਂਕਿ ਪਾਰਟੀਆਂ ਤਾਂ 2-3 ਹੀ ਨੇ ਨਾ ਪੰਜਾਬ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹ 3-4 ਪਾਰਟੀਆਂ ਆ ਜਿਹੜੀਆਂ ਚੋਣ ਲੜਦੀਆਂ ਨੇ। ਫਿਰ ਲੋਕ ਕਿਹਨੂੰ ਚਾਹਣਗੇ ਵੀ ਕਿਹਨੂੰ ਪਾਈਏ ਵੋਟ ਅਸੀਂ ਕਹਿੰਦੇ ਜਿਹੜਾ ਲੋਕਾਂ ਨੂੰ ਠੀਕ ਲੱਗਦਾ ਹੈ, ਲੋਕ ਦਾ ਆਪ ਦੀ ਵੋਟ ਹੈ, ਜਿਹਨੂੰ ਮਰਜ਼ੀ ਪਾ ਲਵੇ, ਪਰ ਇੱਥੋਂ ਭਲਾ ਨਹੀਂ ਹੋਣਾ। ਲੋਕ ਇਹ ਮੰਨ ਕੇ ਨਾ ਚੱਲਣ ਵੀ ਇਹਨਾਂ ਤੋਂ ਭਲਾ ਹੋ ਜੂ। ਭਲਾ ਤਾਂ ਤੁਹਾਡੇ ਸੰਘਰਸ਼ਾਂ ਰਾਹੀਂ ਹੋਣਾ, ਜਿੰਨਾ ਸੰਘਰਸ਼ ਕਰ ਲਾਂਗੇ ਉਹਨਾਂ ਲੈ ਲਾਂਗੇ। ਤੁਸੀਂ ਤਾਂ ਹਰੇਕ ਦੇ ਖਿਲਾਫ ਹੀ ਹੋ ਜਾਂਦੇ ਹੋ। ਭਗਵੰਤ ਮਾਨ ਪਹਿਲਾਂ ਲੋਕਾਂ ਦੀ ਗੱਲ ਕਰਦੇ ਸੀ, ਭਗਵੰਤ ਮਾਨ ਨਵੀਂ ਪਾਰਟੀ ਆਈ, ਬਦਲਾਅ ਆਇਆ ਤਾਂ ਤੁਸੀਂ ਉਹਦੇ ਖਿਲਾਫ ਵੀ ਹੋ ਕੇ ਖੜ ਗਏ। ਅਸੀਂ ਪਹਿਲਾਂ ਵੀ ਕਿਹਾ ਸੀ ਹੋਵਾਂਗੇ, ਹੁਣ ਵੀ ਹੋਏ ਆ। ਭਾਵੇਂ ਤੂੰ ਮੁੱਖ ਮੰਤਰੀ ਬਣ ਜਾ, ਕੱਲ੍ਹ ਨੂੰ ਤੇਰੇ ਖਿਲਾਫ ਵੀ ਹੋਵਾਂਗੇ, ਤੂੰ ਵੀ ਕੁਝ ਨਹੀਂ ਕਰ ਸਕਣਾ। ਸਾਡਾ ਫੈਸਲਾ ਹੈ, ਪੜ੍ਹਿਆ ਹੋਇਆ ਸਾਡਾ ਇਤਿਹਾਸ ਵੀ ਜਿਹੜੀਆਂ ਨੀਤੀਆਂ ਉਹ ਉਹਨਾਂ ਦੀ ਜਿਹੜੀਆਂ ਕੰਪਨੀਆਂ ਅੱਜ ਚੋਣਾਂ 'ਤੇ ਖਰਚ ਕਰ ਰਹੀਆਂ। ਮੈਨੂੰ ਐਂ ਦੱਸੋ ਤੁਸੀਂ, ਜੇ ਅੱਜ ਸਰਪੰਚੀ ਦੀ ਚੋਣ ਲੜਨੀ ਹੋਵੇ ਤਾਂ 25 ਲੱਖ ਰੁਪਈਆ ਲੱਗਦਾ ਘੱਟੋ ਘੱਟ। ਮੇਰੇ ਵਰਗੇ ਕੋਲੇ 1 ਲੱਖ ਨਹੀਂ ਹੁੰਦਾ, 25 ਲੱਖ ਹੀ ਤਾਂ 25 ਲੱਖ ਕੌਣ ਦੇਊਗਾ? ਫਿਰ ਉਹ ਬਲੈਕ ਹੀ ਦੇਣਗੇ ਨਾ, ਬਲੈਕ ਹੀ ਆਪਦੇ ਕੰਮ ਕਰਾਉਣਗੇ। ਅੱਜ ਜਿਹੜੀਆਂ ਕਾਰਪੋਰੇਟ ਜਗਤ ਹੈ, ਫਿਰ ਕੀ ਚਾਹੁੰਦੇ ਹੋ ਵੀ ਪਹਿਲਾਂ ਵਾਲਾ ਰਾਜ ਆ ਜੇ, ਰਾਜਿਆਂ ਵਾਲਾ ਰਾਜ ਆ ਜੇ, ਵੀ ਆਹ ਰਿਆਸਤ ਮਹਾਰਾਜਾ ਪਟਿਆਲੇ ਦੀ ਆ, ਆਹ ਰਿਆਸਤ ਮਹਾਰਾਜਾ ਨਾਭੇ ਦੀ ਆ? ਮੈਨੂੰ ਇਹ ਲੱਗਦਾ ਤੁਸੀਂ ਨਾ ਕਿਸੇ ਜਿਵੇਂ ਸਿਆਸੀ ਲੀਡਰ ਨੂੰ ਸਵਾਲ ਕਰ ਦਿੰਦੇ ਹੋ, ਮੈਂ ਜਨਤਕ ਆਗੂ ਹਾਂ, ਮੈਨੂੰ ਮਤਲਬ ਉਹ ਸੰਘਰਸ਼ਾਂ ਦਾ ਸਵਾਲ ਕਰ, ਮੈਂ ਰਾਜ ਸੱਤਾ 'ਤੇ ਕਬਜ਼ ਕਰ ਨਹੀਂ ਚੱਲਿਆ। ਉਹਦਾ ਬਖਰੇਵਾ ਰੱਖ ਕੇ ਚੱਲ ਥੋੜ੍ਹਾ ਜਿਹਾ। ਨਹੀਂ ਅਸੀਂ ਤਾਂ ਕਰਕੇ ਤੁਹਾਡੇ ਨਾਲ ਨਹੀਂ ਅਸੀਂ ਕਿਉਂ, ਮਤਲਬ ਤੁਸੀਂ ਮੈਨੂੰ ਜਨਤਕ ਸੰਘਰਸ਼ਾਂ ਦੇ ਸਵਾਲ ਕਰੋ, ਰਾਜ ਸੱਤਾ ਵਾਲੇ ਤੂੰ ਮੈਨੂੰ ਕਰੀ ਜਾਂਦਾ। ਸੰਘਰਸ਼ਾਂ ਦੇ ਨਹੀਂ ਸਿਆਸੀ ਤੁਹਾਡੇ ਮੋਰਚੇ ਬਣੇ, SSM ਬਣਿਆ, ਸੰਯੁਕਤ ਸਮਾਜ ਮੋਰਚਾ ਬਣਿਆ, ਕਿਸਾਨ ਆਗੂਆਂ ਨੇ ਚੋਣਾਂ ਨਹੀਂ ਲੜੀਆਂ। ਤੁਹਾਨੂੰ ਇਹ ਵੀ ਪਤਾ ਵੀ ਅਸੀਂ ਉਹਦੇ ਵਿੱਚ ਨਹੀਂ ਸੀ, ਬਾਹਰ ਸੀ। ਜੇ ਤੈਨੂੰ ਕੋਈ ਭੁਲੇਖਾ ਹੋਵੇ, ਅਸੀਂ ਗਏ ਸੀ ਉਹਦੇ SSM ਦੀ ਹਮਾਇਤ 'ਤੇ। ਤੁਹਾਡਾ ਉਸ ਵਕਤ ਦਾ ਆਗੂ ਤਾਂ ਗਿਆ ਸੀ ਨਾ, ਬੂਟਾ ਸਿੰਘ ਬੁਰਜਗਿੱਲ ਕਹਿੰਦਾ ਸੀ ਵੀ ਇਹ ਚੋਣ ਲੜੀ ਜਾਊ। ਲੋਕ ਪਟਕਾ ਕੇ ਵੀ ਮਾਰਿਆ ਫਿਰ ਅਗਲਿਆਂ ਨੇ, ਪਟਕਾ ਕੇ ਵੀ ਤਾਂ ਹੀ ਮਾਰਿਆ ਉਹ ਜਥੇਬੰਦੀ 'ਚੋਂ। ਫਿਰ ਤੁਸੀਂ ਕਹੀ ਜਾਂਦੇ ਉਹਦੇ ਨਾਲ, ਫਿਰ ਤੁਹਾਨੂੰ ਪਤਾ ਵੀ ਉਹ ਤਾਂ ਹੈ ਨਹੀਂ ਇਹਦਾ, ਤਾਂ ਤੁਸੀਂ ਆਪ ਬਣਾਉਣਾ ਹੁੰਦਾ ਕੌਣ ਆਗੂ ਦਾ। ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਗੱਲਬਾਤ ਸੀ ਉਹ ਮਨਜੀਤ ਸਿੰਘ ਧਨੇਰ ਦੇ ਨਾਲ ਕੀਤੀ ਆ। ਸਮਾਂ ਕਾਫੀ ਜ਼ਿਆਦਾ ਹੋ ਗਿਆ ਤਾਂ ਇਹਨਾਂ ਨੇ ਅੱਗੇ ਵੀ ਵਧਣਾ, ਤਾਂ ਅਸੀਂ ਤੁਹਾਡੇ ਨਾਲ ਜਿਹੜੀ ਮੁਲਾਕਾਤ ਆ ਫੇਰ ਕਿਸੇ ਦਿਨ ਲੰਮੀ ਤੇ ਸੁਚੱਜੇ ਢੰਗ ਨਾਲ ਫੇਰ ਪੇਸ਼ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋ। ਕਿਉਂ ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ ਉਹ, ਤੇ ਉਹਨਾਂ ਨੂੰ ਮੰਨਣਾ ਚਾਹੀਦਾ ਫਤਵਾ। ਪਰ ਉਹ ਫਿਰ ਕਹਿ ਰਹੇ ਆ ਵੀ ਭਾਰਤੀ ਸੈਂਟੀਮੈਂਟ ਕਹਿੰਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ। ਉਹ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੋਣ। ਦੇਖੋ ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ। ਇਹ ਉਦੋਂ ਵੀ ਸੀਗੇ ਤੇ ਅੱਜ ਵੀ ਖੜੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ। ਇਸ ਵਾਰ ਅਗਵਾਈ ਗਾਤਰਿਆਂ ਵਾਲੇ ਕਰ ਰਹੇ ਨੇ, ਉਹਨਾਂ ਦੇ ਹੱਥ ਦੇ ਵਿੱਚ ਅਗਵਾਈ ਨਹੀਂ ਹੈਗੀ। ਇਸ ਵਾਰ ਕੇਸਰੀ ਨਿਸ਼ਾਨ ਥੱਲੇ ਇੱਕ ਅੰਦੋਲਨ ਲੜਿਆ ਜਾ ਰਿਹਾ, ਕਿਸਾਨੀ ਝੰਡੇ ਵੱਖਰੇ ਕਰ ਦਿੱਤੇ ਗਏ ਨੇ। ਇਹ ਗੱਲ ਤਾਂ ਨਹੀਂ ਹੈਗੀ ਕਦੇ ਮਨ ਦੇ ਵਿੱਚ ਵੀ ਇਸ ਵਾਰ ਸਾਡੀ ਪ੍ਰਧਾਨਗੀ ਖੁਸ਼ਦੀ ਨਜ਼ਰ ਆ ਰਹੀ ਆ, ਅਸੀਂ ਕਿਉਂ ਜਾਈਏ ਉਸ ਮੋਰਚਿਆਂ ਦੇ ਵਿੱਚ? ਤੋੜਦੇ ਇਹਨਾਂ ਨੂੰ ਇਕੱਲੇ ਫੇਸਬੁੱਕ ਤੇ ਸਵਾਦ ਲੈਣ ਵਾਲੇ ਹੀ ਤੋੜਦੇ ਆ, ਵਿੰਗੇ ਟੇਢੇ ਸਵਾਦ ਕਰਕੇ। ਮੈਂ ਇੱਕੋ ਗੱਲ ਦਾ ਖੁਦ ਜਵਾਬ ਮੰਗੂਗਾ ਵੀ ਤੇਜਾ ਸਿੰਘ ਸੁਤੰਤਰ, ਪਹਿਲਾ ਗੁਰਦੁਆਰਾ ਤੇਜਾ ਸਿੰਘ ਸੁਤੰਤਰ ਆਜ਼ਾਦ ਕਰਾਉਂਦਾ, ਉਹ ਕਾਮਰੇਡ ਆ, ਉਹ ਅੰਮ੍ਰਿਤਧਾਰੀ ਸਿੱਖ। ਇਹ ਲੋਕ ਤਾਂ ਭੁੱਲੇ ਬੈਠੇ ਨਹੀਂ ਤਾਂ ਕਿੱਲਿਆਂ ਦੇ ਮਾਲਕ ਬਣ ਗਏ। ਕੋਈ ਕਹਿੰਦਾ ਮੇਰੇ ਕੋਲ 50 ਨੇ, ਕੋਈ ਕਹਿੰਦਾ 40 ਨੇ, ਪਰ ਜਿਨ੍ਹਾਂ ਨੇ ਦਵਾਏ ਆ ਉਹ ਤਾਂ ਦੱਸੋ। ਅੰਦੋਲਨਾਂ ਦੇ ਵਿੱਚ ਇਹ ਵਿਚਾਰਧਾਰਾ ਜਾਂ ਇਹ ਪ੍ਰਚਾਰ ਕਿਉਂ ਆ ਜਾਂਦਾ ਗਾ, ਕਿਉਂ ਇਹ ਪੇਸ਼ ਕੀਤਾ ਜਾਂਦਾ ਕਿ ਇਹ ਤਾਂ ਕਾਮਰੇਡਾਂ ਦਾ ਮੋਰਚਾ ਜੀ, ਇਹ ਤਾਂ ਸਿੱਖਾਂ ਦਾ ਮੋਰਚਾ ਜੀ, ਇੱਥੇ ਕੇਸਰੀ ਝੰਡੇ ਨਹੀਂ ਲੱਗਣੇ ਚਾਹੀਦੇ, ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਵਿਰੋਧ ਕੀਤਾ ਜਾਂਦਾ, ਸਟੇਜਾਂ ਤੋਂ ਖੜ੍ਹ ਕੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਨੇ। ਅੱਜ ਦਾ ਸੰਘਰਸ਼ ਨੂੰ ਜੇ ਅਸੀਂ ਇੱਕ ਧਰਮ ਨਾਲ ਜੋੜਾਂਗੇ ਤਾਂ ਇਹਨੇ ਭਾਰਤ ਪੱਧਰ ਦਾ ਨਹੀਂ ਬਣਨਾ। ਜਦੋਂ ਅਸੀਂ ਇਹਦਾ ਦਿਖਾਵਾ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਆਟੋਮੈਟਿਕਲੀ ਦੂਜੇ ਧਰਮਾਂ ਨੂੰ ਠੇਸ ਲੱਗੂ ਹੀ ਲੱਗੂਗੀ। ਇਹਨੂੰ ਆਰਥਿਕ ਜੰਗ ਬਣਾ ਕੇ ਹੀ ਲੜਨਾ। ਸ਼ੁਭਕਰਮਨ ਦੀ ਮੌਤ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਸ਼ੁਭਕਰਮਨ ਦੇ ਘਰਦਿਆਂ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪੱਕਾ ਮੋਰਚਾ ਲੱਗੂਗਾ, ਰੋਡ ਦੇ ਉੱਪਰ ਅਸੀਂ ਬੈਠਾਂਗੇ ਤੇ ਸਾਡੇ
ਜਿਹੜਾ ਪੁੱਤ ਆ ਉਸ ਨੂੰ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ, FIR ਆ ਜਿਹੜੀ ਉਹ ਦਰਜ ਹੋਣੀ ਚਾਹੀਦੀ। ਇਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦਾ ਕੀ ਸਟੈਂਡ ਹੈ? ਉਸੇ ਦਿਨ ਤੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਆ। ਜਦੋਂ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ ਉਦੋਂ ਤਾਂ ਮਤਲਬ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਇਹ। ਜੇ ਤੁਸੀਂ ਜਿਹੜਾ ਸਵਾਲ ਕੀਤੇ ਪਰਿਵਾਰ ਨੇ ਲਾਇਆ, ਮੈਂ ਕਹਿੰਦਾ ਸਾਡੀ ਜਥੇਬੰਦੀ ਦਿਨ ਰਾਤ ਉਹਦੇ ਵਿੱਚ ਹਾਜ਼ਰ ਹੋਊਗੀ। ਇੱਕ ਵਾਰ ਫੇਰ ਅਸੀਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਦੇ ਨਾਲ ਬੈਠੇ ਹਾਂ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਕਿਸਾਨੀ ਅੰਦੋਲਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸਾਨੀ ਅੰਦੋਲਨ 2020 ਤੇ 2024 ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਅੱਜ ਚਰਚਾ ਕਰਾਂਗੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਕਿਸਾਨ ਆਗੂ ਰੂਲਦੂ ਸਿੰਘ ਮਾਨਸਾ ਦੇ ਨਾਲ ਕਾਫੀ ਵੱਡੀ ਚਰਚਾ ਹੋਈ, ਤਾਂ ਅੱਜ ਜਿਹੜੀ ਚਰਚਾ ਹੈਗੀ ਇਹ ਮਨਜੀਤ ਸਿੰਘ ਧਨੇਰ ਦੇ ਨਾਲ ਹੋਏਗੀ। ਜੀ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਧਨੇਰ ਸਾਹਿਬ, ਸਵਾਲ ਹੀ ਇੱਥੋਂ ਸ਼ੁਰੂ ਕਰ ਲਈਏ ਕਿ ਫਰਕ ਕਿੰਨਾ ਕੁ ਮੰਨਦੇ ਹੋ? ਦੋ ਅੰਦੋਲਨ ਨੇ ਜਿਹੜੇ ਉਹ ਲੜੇ ਜਾ ਰਹੇ ਨੇ, ਇੱਕ 2024 ਦਾ ਜਿਹੜਾ ਚੱਲ ਰਿਹਾ ਤੇ ਇੱਕ ਲੜਿਆ ਜਾ ਚੁੱਕਿਆ 2020 ਦਾ। ਇਹਨਾਂ 'ਚ ਫਰਕ ਕਿੰਨਾ ਕੁ ਮੰਨਦੇ ਹੋ? ਕਾਫੀ ਫਰਕ ਹੈ। ਯੂਨਿਟੀ ਦਾ ਫਰਕ ਹੈ ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਅੱਜ ਅਸੀਂ ਅੱਡੋ ਅੱਡ ਹੈ, ਵੱਡਾ ਫਰਕ ਹੈ। ਕਿਵੇਂ ਦਾ ਲੱਗਦਾ ਜਿਹੜਾ ਕਿ ਸਰਕਾਰ ਦੇ ਨਾਲ ਹੁਣ ਫੇਰ ਇੱਕ ਵਾਰ ਆਡਾ ਲਾਇਆ ਹੈਗਾ, ਫੇਰ ਤੁਸੀਂ ਪ੍ਰਸ਼ਾਸਨ ਨੂੰ ਅੱਖਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਾਂ ਪ੍ਰਸ਼ਾਸਨ ਬੈਰੀਗੇਟਿੰਗ ਲਗਾ ਕੇ ਖੜ੍ਹਾ ਗਾ? ਪਿਛਲੀ ਵਾਰ ਦਿੱਲੀ ਗਏ ਸੀ ਤੇ ਇਸ ਵਾਰ ਪੰਜਾਬ ਹਰਿਆਣੇ ਦੇ ਬਾਰਡਰਾਂ 'ਤੇ ਬੈਠੇ ਹੋ। ਦੇਖੋ, ਇਹ ਤਾਂ ਕਮਜ਼ੋਰੀ ਦਾ ਛਿੱਟਾ ਹੀ ਆ। ਮੈਂ ਪਹਿਲਾਂ ਹੀ ਮੇਰੇ ਸਵਾਲ ਦੇ ਵਿੱਚ ਪਿਆ ਵੀ ਜਿੱਡੀ ਵੱਡੀ ਯੂਨਿਟੀ ਦੀ ਲੋੜ ਸੀ, ਤਾਕਤ ਦੀ ਲੋੜ ਸੀ, ਦੁਸ਼ਮਣ ਜਿੱਡਾ ਤਕੜਾ ਸੀ ਉੱਡਾ ਕਰਕੇ ਤੁਰਨਾ ਚਾਹੀਦਾ ਸੀ। ਉਹ ਜੋ ਮਤਲਬ ਨਹੀਂ ਹੋ ਸਕੀ, ਉਸੇ ਕਰਕੇ ਬੈਠੇ ਹਾਂ ਅਸੀਂ। ਤੁਸੀਂ ਡੱਬ ਵਾਲੀ ਬਾਰਡਰ 'ਤੇ ਬੈਠੇ ਹੋ, ਖਨੌਰੀ ਬਾਰਡਰ 'ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਜਾਂ ਸ਼ੰਭੂ ਵੈਰੀਅਰ ਦੀ ਗੱਲ ਕਰ ਲਈਏ ਉੱਥੇ ਧਨੇਰ ਹੋਰਾਂ ਦੀ ਜਥੇਬੰਦੀ ਬੈਠੀ ਆ, ਆਪਣੇ ਪੰਧੇਰ ਹੋਰਾਂ ਦੀ। ਤਾਂ ਇਹ ਪੂਰੇ ਪ੍ਰੋਸੈਸ ਨੂੰ ਕਿਵੇਂ ਦਾ ਦੇਖਦੇ ਹੋ? ਜਿਹੜੀ ਸਰਕਾਰ ਨਾਲ ਕਦੇ ਕੋਈ ਗੱਲਬਾਤ ਚਰਚਾ ਹੋਈ ਕਦੇ, ਜਾਂ ਕੋਈ ਫੋਨ ਕਾਲ ਆਈ ਹੋਵੇ? ਦੇਖੋ, ਸਾਨੂੰ ਫੋਨ ਕਾਲ ਤਾਂ ਆਉਣੀ ਵੀ ਨਹੀਂ ਸੀ ਚਾਹੀਦੀ, ਅਸੀਂ ਦਿੱਲੀ ਵੱਲ ਨੂੰ ਤੁਰੇ ਨਹੀਂ ਸੀ। ਫੋਨ ਕਾਲ ਤਾਂ ਜਿਹੜਾ ਮਤਲਬ ਇਹ ਗੈਰ ਰਾਜਨੀਤਿਕ ਧੜਾ ਸੀ ਉਹਨਾਂ ਨੇ ਸ਼ੁਰੂ ਕੀਤਾ ਜੀ। ਉਹਨਾਂ ਨਾਲ ਚੱਲਦੀ ਰਹੀ ਹੈ, ਸਰਕਾਰ ਦੀਆਂ 4 ਮੀਟਿੰਗਾਂ ਹੋਈਆਂ ਨੇ, ਉਹ ਮਤਲਬ ਬਾਹਰ ਆਉਂਦੀ ਰਹੀ ਹੈ ਕੀ ਗੱਲ ਜੀ ਸੀ ਜਿਹੜੀ ਉਹਦੀ ਸੁਣਦੇ ਰਹੇ ਹਾਂ। ਸਾਡਾ ਤਾਂ ਇਹ ਸੀਗਾ ਵੀ ਜਦੋਂ ਜ਼ਬਰ ਹੋਇਆ 13 ਤਰੀਕ ਨੂੰ ਸੈਂਕੜੇ ਮਤਲਬ ਜਿਹੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ, ਅਸੀਂ ਉਦੋਂ ਬੋਲੇ ਹਾਂ, ਸੰਯੁਕਤ ਕਿਸਾਨ ਮੋਰਚਾ ਵੀ ਬੋਲਿਆ, ਅਸੀਂ ਵੀ ਬੋਲੇ ਹਾਂ। ਅਸੀਂ ਤਾਂ ਜ਼ਬਰ ਦੇ ਵਿਰੋਧ 'ਚ ਬੈਠੇ, ਅਤੇ ਹੁਣ ਵੀ ਜਿਹੜਾ ਜ਼ਬਰ ਹੈ ਮਤਲਬ ਹੱਦਾਂ ਬੰਨੇ ਟੱਪ ਗਿਆ। ਚਾਹੇ ਉਹ ਮਤਲਬ ਸ਼ੁਭਕਰਨ ਦੀ ਮੌਤ ਗੋਲੀ ਨਾਲ ਹੋਈ ਹੈ, FIR ਦਰਜ ਨਾ ਕਰਨੀ। ਅੱਜ ਵੀ ਸਾਡੀ ਜਥੇਬੰਦੀ ਜਿਹੜੀ 20 ਤਰੀਕ ਤੋਂ ਬੈਠੀ ਉਹ ਜ਼ਬਰ ਦੇ ਖਿਲਾਫ ਬੈਠੀ ਆ, ਅਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਇਹ ਕੋਈ ਮੂੰਹ ਮੱਥਾ ਬਣ ਨਹੀਂ ਜਾਂਦਾ। ਤੁਹਾਡੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਨੇ, ਤੁਹਾਡੀ ਜਥੇਬੰਦੀ ਦੇ ਵਿੱਚ ਫੁੱਟ ਪੈ ਜਾਣੀ, ਤੁਹਾਡੀ ਜਥੇਬੰਦੀ ਦਾ 2 ਹਿੱਸਿਆਂ ਦੇ ਵਿੱਚ ਵੰਡੇ ਜਾਣਾ, ਇਸ ਨੂੰ ਕਿਵੇਂ ਮੰਨੀ? ਇਹ ਮੰਨਣਾ ਹੀ 2 ਥਾਈਂ ਹੋ ਗਈ ਜਥੇਬੰਦੀ। ਅੰਦਰ ਮਤਭੇਦ ਸੀਗੇ, ਅੰਦਰ ਹੱਲ ਨਹੀਂ ਹੋਏ। ਉਹ ਜਦੋਂ ਹੱਲ ਨਹੀਂ ਹੋਏ, ਜਿਹੜੇ ਉਦੋਂ ਦੇ ਪ੍ਰਧਾਨ ਸੀ ਉਹ ਮਤਲਬ ਮੈਂ ਕਹੂੰਗਾ ਜਿਹੜੇ ਭਲੇ ਮਾਨਸ ਲੋਕਾਂ ਨੂੰ ਬਾਹਰ ਕੱਢਣ ਲੱਗ ਗਏ ਸੀ। ਉਹ ਕਹਿੰਦੇ ਜਥੇਬੰਦੀ ਇਹੋ ਜਿਹਿਆਂ ਦੀ ਰੱਖਣੀ ਹੈ। ਉਹਦੇ 'ਤੇ ਅਜਲਾਸ ਸੱਦਿਆ ਗਿਆ, ਅਜਲਾਸ ਨੇ ਫੈਸਲਾ ਕਰਤਾ, ਪ੍ਰਧਾਨ ਨੂੰ ਲਾਤਾ, ਜਨਰਲ ਸਕੱਤਰ ਨੂੰ ਲਾਤਾ, ਗੁਰਮੀਤ ਸਿੰਘ ਭੱਟੀਵਾਲ ਨੂੰ ਲਾਤਾ, ਅਤੇ ਉਹਨਾਂ ਨੂੰ ਮੰਨਣਾ ਚਾਹੀਦਾ ਇਹ ਫਤਵਾ। ਪਰ ਉਹ ਫੇਰ ਕਹਿ ਰਹੇ ਆ ਵੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਹੀ ਹੈ, ਉਹਨਾਂ ਦਾ ਰਾਈਟ ਆ, ਕਹੀ ਜਾਣ ਉਹ। ਪਰ ਜਿਹੜੀਆਂ ਅਸੂਲੀ ਤੌਰ 'ਤੇ ਅਜਲਾਸ ਦੇ ਵਿੱਚ ਜਥੇਬੰਦੀ ਦੀਆਂ ਚਾਬੀਆਂ ਉਹ ਸਾਨੂੰ ਫੜਾਈਆਂ ਨੇ। ਮੈਨੂੰ ਕਾਰਜਕਾਰੀ ਪ੍ਰਧਾਨ ਚੁਣਿਆ ਗਿਆ। ਇਹ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਇਹ ਨੌਜਵਾਨ ਆਗੂ ਸਾਡਾ ਹਰੀਸ਼ ਨੱਡਾ ਜੀ ਲਾਧੂ ਕੇ, ਇਹ ਮੀਤ ਪ੍ਰਧਾਨ ਨੌਜਵਾਨਾਂ ਦੇ ਵਿੱਚੋਂ ਲਏ ਅਸੀਂ। ਹੋਰ ਵੀ ਸਾਡੀ ਸੂਬਾ ਕਮੇਟੀ ਆ 8-9 ਮੈਂਬਰੀ ਆ, ਉਹ ਕਮਾਂਡ ਸਾਂਭ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ, ਸੰਘਰਸ਼ ਵੀ ਲੜ ਰਹੇ। ਇੱਕ ਜਿਹੜੀ ਕਿਤਾਬ ਆਈ ਸਾਹਮਣੇ ਉਸ ਦੇ ਵਿੱਚ ਕਿਹਾ ਗਿਆ ਕਿ ਰੌ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਸ ਤੋਂ ਬਾਅਦ ਤੁਹਾਡੇ ਨਾਲ ਵੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਸੀਂ ਕਿਹਾ ਕਿ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜਦੋਂ ਸੰਘਰਸ਼ ਚੱਲਦੇ ਹੁਣ ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਫਿਰ ਲਾਈਵ ਹੁੰਦੇ ਹੋ, ਕਾਫੀ ਲੰਮਾ ਤੁਹਾਡਾ ਲਾਈਵ ਚੱਲਦਾ ਗਾ, ਉਸ ਲਾਈਵ ਦੇ ਵਿੱਚ ਕਾਫੀ ਜਿਹੜੇ ਕਿ ਵਖਰੇਵੇਂ ਨੇ ਉਹ ਤੁਸੀਂ ਸਾਹਮਣੇ ਰੱਖਦੇ ਹੋ। ਦੇਖੋ, ਇਹ ਸਾਡੇ ਵਖਰੇਵੇਂ ਉਦੋਂ ਮਗਰੋਂ ਨਹੀਂ ਆਏ, ਚੱਲਦੇ ਘੋਲ ਦੇ ਵਿੱਚ ਹੀ ਵਖਰੇਵੇਂ ਸੀ ਸਾਡੇ। ਉਦੋਂ ਪ੍ਰਧਾਨ ਨੂੰ ਅਸੀਂ ਵਰਜਦੇ ਰਹਿੰਦੇ ਸੀ ਸਾਰਾ ਕੁਛ, ਵੀ ਜਿਹੜਾ ਕਰਨਾ, ਜਿਹੜਾ ਸਾਡਾ ਅਸੀਂ ਪਾਸ ਕਰਕੇ ਭੇਜਦੇ ਸੀ, ਪ੍ਰਧਾਨ ਸਾਡਾ ਉਹ ਨਹੀਂ ਸੀ ਲਾਗੂ ਕਰਦਾ, ਆਪਦੀ ਮਨਮਰਜ਼ੀ ਵਾਲਾ ਕਰਦਾ ਸੀ। ਇਹ ਉਦੋਂ ਵੀ ਸੀਗੇ ਅਤੇ ਅੱਜ ਵੀ ਖੜ੍ਹੇ ਆ। ਮਤਲਬ ਜਿਹੜੀ ਉਹ ਗਲਤ ਗੱਲਾਂ ਸੀ ਉਹ ਤਾਂ ਗਲਤ ਹੀ ਨੇ ਨਾ, ਉਹ ਅੱਜ ਵੀ ਖੜ੍ਹੀ। ਇੱਕ ਪੈਗ ਵਾਲੀ ਗੱਲ ਜਿਹੜੀ ਕਿ ਸਾਹਮਣੇ ਆਉਂਦੀ ਹੈ ਕਿ ਪੈਗ ਖੜਕਦੇ ਰਹੇ ਨੇ ਜਾਂ ਪੈਗ ਲਾਉਂਦੇ ਰਹੇ ਨੇ, ਉਹ ਗੱਲ ਕਿੰਨੀ ਕੁ ਸੱਚਾਈ ਹੈ ਉਹਦੇ 'ਚ? ਦੇਖੋ, ਉਹ ਤਾਂ ਇੰਨੀ ਕੁ ਸੱਚਾਈ ਹੈ ਵੀ ਜਿਹੜਾ ਉਹਦਾ ਡਰਾਈਵਰ ਸੀ, ਮੁੰਡਾ ਉਹਦੇ ਨਾਲ ਸੀ, ਉਹਨੇ ਆ ਕੇ ਸਾਡੇ ਮਤਲਬ ਤੰਬੂ ਦੇ ਕੋਲੇ ਜਿਹੜੀ ਆਮ ਜਨਤਾ ਹੁੰਦੀ ਹੈ ਉਹਦੇ 'ਚ ਜਿਵੇਂ ਖੁਸ਼ੀ ਨਹੀਂ ਦੱਸਣਾ ਹੁੰਦਾ, ਖੁਸ਼ੀ